एक बूटा गप्पी सीगा जी, फरीदकोट दा सीगा जी। अच्छा, प्रोग्राम शुरू करने ही लग्या सी, स्टेज तो थले डिग पे, मुंह भरने डिग पे सीगा। अच्छा, मैं पानी तुसी लिया सकदे आ आपदे घरे, जे थोनू कोई लगदा वी भूत प्रेतां दी कोई गलबात आ तां तुसी पानी लैके जा सकदे आ। उत्थे जाके इन्हां ने बेनती कीती वी जे पंजवें पातशाह तगड़िया तां मैनूं दरियाओं पार लै जाणा, जे मेरा सखी सरबत तगड़ा तां मैनूं पिछे मोड़ ले। तो बेड़ी पार चली गई, चारे कूट दे जिहड़े भूत प्रेत आ थोड़े बस होणगे, जो मर्जी इन्हां तों तुसी सेवा लिओ। जदों इत्थे नगर बन्निया, ये सब तो उच्चा थान से पिंड का, उदो मोड़ी गड़दे से इतने मोड़ी गड्डी, कोई रामू सेठ सी लाहौर का, उदी लड़की नू जिन चुंबड़िया होया। जो तो पंजाब चैनल देख रहे सारे स्रोतियां नू मेरे वालों प्यार भरी सत श्री अकाल। दोस्तों अज आप पहुंचे हाँ पिंड भगता भाई का, इतने आप अज थोनू पिंड बारे तो जो इतने भूतों का जो खूह बहुत देखा होगा, तुम सुन च आया होगा थोनू भी पहला किसी ना किसी तो, कि इतने एक इतिहासक भूतों वाला खूह आ। सो अज आप थोनू ये बारे पूरी जानकारी देवे कि यह इतिहास की है, कदों बनया सी ये, जां पिंड भगता भाई का जो की इतिहास आ, थोनू ये बारे पूरी जानकारी देवे। तो बाकी जो पिछे कुछ बजुर्ग बैठे आप उन्होंने भी पुछ गछ करते हैं कि कदों यह बनया सीगा, जां की विशेषता इत्थे, किन्ने क लोग आउंदे ने, जां की मतलब इत्थे लोग आके मत्था टेकदे ने, की उहदी महत्ता की आ, जां की उहदा मतलब मोटिव की आ, आप थोनू सारी ये बारे जानकारी देवे अज दी वीडियो दे विच। ते चलो आप पुछदे हां बजुर्गों नू कि की इतिहास है। सत श्री अकाल बापू जी। सत श्री अकाल बापू जी। तुहाडा की नाम है जी? मेरा नाम जी गुरमेल सिंह है। अच्छा जी। मैं सबका मैंबर पंचायत हाँ, 25-30 साल मैंबर रहा। ठीक है जी। पंचायत का हाँ जी, होर भी राजनीतिक पार्टियां च हिस्से ले आ, अकाली दल च। अच्छा, फिर असं उतो हूँ खूह नूं ही समर्पित हाँ। ठीक है। ते खूह ते यही पिंड दे रहण वाले? इसे पिंड दे जद्दी पुश्ती रहण वाले जी। ठीक है। ते जिहड़ा ये भगता पिंड आ, इहदा इतिहास की आ? भगतू दे नां दे नाल कहिंदे इहनूं जोड़ के देखिया जांदा, तां भगतू जी जिहड़े सीगे उहनां दा भाई बहलोई दे नाल की रिश्ता सी, माड़ा उहदे बारे दस्सो। भाई भगता जी बाबा भाई बहलो जी दे पोतरे। अच्छा। ये जदों छेवें पातशाह इत्थे आए आ साडे नगर च, जंड साहब गए जदों भाई रूप चंद जी दे उत्थे जगह बनी हुई है। अच्छा। इत्थे साडे गुआंढ कोठा गुरु पिंड सीगा पहला बसया होया, वह पिरथी चंद दे सहुरियां दा पिंड सी, वह आपदियां अनुमतियां करदे सी, थोड़ी बखरियां गद्दियां लाउंदे सी। छेवें पातशाह ने कहे कि इत्थे साडे पिंड दी बोड़ी कढ़ाई। भाई बहलो जी तांग संघ रहिंदे सी, उहनां दे कोले जांदे हुंदे रहिंदे सी। फिर उहनां ने अपने पोतरे दे नां ते इत्थे साडा पिंड बन्निया भाई भगता। ठीक है। इहदा नाम भाई भगता रख्या पिंड। सो बजुर्गों के पुछण तो बाद उन्होंने सानू एक बाई जी का रेफरेंस दिता कि बाई जी इतिहास पता है भूतों के खूह बारे। सो बाई जी पुछते हैं, बाई जी की नाम है थोड़ा? मेरा नाम सेख सिंह जी। सेख सिंह, ठीक है जी। बाई जी जिहड़ा भूतों का खूह है, यह कि सन च मतलब बनया सी, जां इहदा की इतिहास आ? कुछ कु लोग मतलब कहिंदे कि भूतों ने बनाया सी, आपां सुणदे आ कि इह सच आ वी इह भूतों ने बनाया सी जां किवें बनया? बिल्कुल सही है जी, 1761 दा खूह लग्गिया वा जी। अच्छा जी। जदों 10वें पातशाह इत्थे आए आ उदों खूह लग्गिया वा सीगा जी। अच्छा। ਇਹ ਰਾਮੂ ਸੀ ਲਾਹੌਰ ਦਾ ਜੀ। ਠੀਕ ਹੈ। ਉਹਦੀ ਕੁੜੀ 'ਚ ਜਿੰਨ ਆਉਂਦਾ ਸੀਗਾ, ਕਾਫੀ ਟੂਣੇ ਟਾਮਨੇ ਕਰਾਏ ਉਹਨੇ, ਪਰ ਕਿਤੋਂ ਰਾਮ ਨਹੀਂ ਆਇਆ ਸੀਗਾ ਉਹਨੂੰ ਜੀ। ਅੱਛਾ। ਤਕੜਾ ਬੰਦਾ ਸੀ ਉਹ, ਅਤੇ ਉਹਨੂੰ ਜਦੋਂ ਕਿਸੇ ਨੇ ਦੱਸ ਪਾਈ ਵੀ ਭਗਤ ਪਿੰਡ ਭਾਈ ਭਗਤ ਜੀ ਰਹਿੰਦੇ ਆ ਜੀ, ਵੀ ਜੋ ਭੂਤ ਪ੍ਰੇਤ ਆ ਕੁਛ ਵੀ ਆ ਉਹਨਾਂ ਦੇ ਬਸ ਆ ਵੀ ਤੁਹਾਡੀ ਲੜਕੀ ਨੂੰ ਠੀਕ ਕਰਨਗੇ। ਅੱਛਾ। ਉਹ ਰਾਮੂ ਫਿਰ ਇੱਥੇ ਭਗਤ ਆਇਆ ਜੀ, ਭਗਤ ਆ ਕੇ ਭਾਈ ਭਗਤ ਜੀ ਨੂੰ ਉਹਨਾਂ ਨੇ ਸਟੋਰੀ ਦੱਸੀ, ਸਾਰੀ ਗੱਲਬਾਤ ਦੱਸੀ ਵੀ ਇਸ ਤਰ੍ਹਾਂ ਵੀ ਸਾਡੀ ਕੁੜੀ ਨੂੰ ਰਾਮ ਨਹੀਂ ਆਉਂਦਾ, ਕਾਫੀ ਟੂਣੇ ਟਾਮ ਨੇ ਕਾਫੀ ਕੁਛ ਕਰਾਇਆ। ਅੱਛਾ। ਵੀ ਉਹਨੂੰ ਰਾਮ ਨਹੀਂ ਆਉਂਦਾ, ਭਾਈ ਭਗਤ ਜੀ ਨੇ ਫਿਰ ਉੱਥੇ ਜਾ ਕੇ ਲਾਹੌਰ ਦਾ ਸੀ ਰਾਮੂ ਜਿਹੜਾ ਜੀ ਉਹ। ਅੱਛਾ। ਅਤੇ ਉੱਥੇ ਜਾ ਕੇ ਉਹਦੀ ਕੁੜੀ ਨੂੰ ਆਰਾਮ ਕੀਤਾ ਜੀ। ਠੀਕ ਆ। ਅਤੇ ਉਹਨਾਂ ਨੂੰ ਫਿਰ ਕਿਹਾ ਵੀ, ਉਹ ਕਹਿੰਦਾ ਵੀ ਮੈਂ ਸੇਵਾ ਕਰਨੀ ਚਾਹੁੰਦਾ ਵੀ ਕੋਈ ਵੀ ਕੁਛ ਵੀ ਹੋਵੇ, ਵੀ ਮੈਂ ਕਾਫੀ ਪੈਸਾ ਖਰਾਬ ਕਰਦਾ ਪਹਿਲਾਂ ਲਾਤਾ, ਕਰੋੜਪਤੀ ਬੰਦਾ ਸੀਗਾ ਉਹ ਜੀ। ਅੱਛਾ। ਮੇਰੀ ਕੁੜੀ ਆਰਾਮ ਆ ਗਿਆ, ਉਹ ਕਹਿੰਦੇ ਵੀ ਨਹੀਂ ਪਰਮਾਤਮਾ ਦਾ ਸਭ ਕੁਛ ਦਿੱਤਾ ਵੀ ਮੈਂ ਕੁਛ ਨਹੀਂ ਲੈਣਾ ਗਾ, ਉਹ ਕਹਿੰਦੇ ਨਹੀਂ ਵੀ ਅਸੀਂ ਕੋਈ ਸੇਵਾ ਕਰਨੀ ਚਾਹੁੰਦੇ ਹਾਂ, ਉਹ ਕਹਿੰਦੇ ਫਿਰ ਐਂ ਕਰੋ ਵੀ ਅਸੀਂ ਗਾਵਾਂ ਨੂੰ ਬਠਿੰਡੇ ਪਾਣੀ ਪਿਆਉਣਾ, ਪਾਣੀ ਦੀ ਕਾਫੀ ਤੋੜ ਸੀ ਉਸ ਵੇਲੇ। ਅੱਛਾ। ਕਹਿੰਦੇ ਵੀ ਅਸੀਂ ਕੋਈ ਚੀਜ਼ ਬਣਾਉਣਾ ਚਾਹੁੰਦੇ, ਖੂਹ ਲਾਉਣਾ ਚਾਹੁੰਦੇ ਹਾਂ। ਠੀਕ ਹੈ। ਉਹ ਕਹਿੰਦੇ ਇੱਟਾ ਚੂਨਾ ਦੇ ਦਿਓ ਸਾਨੂੰ ਤੇ ਖੂਹ ਲਾ ਦਾਂਗੇ। ਠੀਕ ਹੈ। ਉਹਨਾਂ ਨੇ ਫਿਰ ਜਿੰਨਾ ਜਿੰਨਾ ਇੱਟਾ ਚੂਨਾ ਦੇਣਾ ਸੀ ਉਹਨੇ ਨਿਸ਼ਾਨੀ ਲਾਤੀ ਜੀ, ਰਾਤੋ ਰਾਤ ਫਿਰ ਭਾਈ ਭਗਤ ਜੀ ਨੇ ਇੱਥੋਂ ਭੂਤਾਂ ਪ੍ਰੀਤਾਂ ਨੂੰ ਭੇਜਿਆ ਜੀ। ਅੱਛਾ। ਭੂਤਾਂ ਪ੍ਰੀਤਾਂ ਇੱਟਾਂ ਚੂਨਾ ਲਿਆ ਕੇ ਇੱਕ ਰਾਤ ਖੂਹ ਲਾਤਾ ਸੀਗਾ ਜੀ। ਅੱਛਾ, ਮਤਲਬ ਲਾਹੌਰ ਤੋਂ ਇਹ ਜਿਹੜਾ ਖੂਹ ਆ ਇਹ ਇੱਕ ਦਿਨ ਚਿੱਟਾ ਲਿਆ ਕੇ ਬਣਿਆ ਹੋਇਆ? ਹਾਂਜੀ, ਇੱਕ ਰਾਤ ਚਲਾਤਾ ਸੀਗਾ, ਇੱਥੇ ਗੁਰਦੁਆਰਾ ਮਹਿਲ ਸਾਹਿਬ ਆ, ਉੱਥੋਂ ਭੂਰਾ ਸਾਹਿਬ ਜਾਂਦਾ ਸੀ, ਸਿੱਧਾ ਲਾਹੌਰ ਨੂੰ ਜਾਂਦਾ ਸੀਗਾ ਜੀ। ਠੀਕ ਆ। ਲਾਹੌਰ ਤੋਂ ਫਿਰ ਭੂਰੇ ਵਿੱਚ ਦੀ ਉਹ ਇੱਟਾਂ ਚੂਨਾ ਲੈ ਕੇ ਆਏ ਜੀ, ਰਾਤੋ ਰਾਤ ਖੂਹ ਲਾਤਾ ਸੀਗਾ ਜੀ। ਠੀਕ ਹੈ, ਠੀਕ ਹੈ। ਹਾਂਜੀ। ਸੋ ਦੋਸਤੋ, ਜਿਵੇਂ ਬਾਈ ਜੀ ਨੇ ਦੱਸਿਆ ਕਿ ਖੂਹ ਰਾਤੇ ਰਾਤ ਲੱਗਿਆ ਹੋਇਆ ਹੈ, ਅਤੇ ਇਹ ਭੂਤਾਂ ਭੇਜੀਆਂ ਸੀਗੀਆਂ, ਹੈ ਨਾ ਭਾਈ ਭਗਤਾ ਜੀ ਨੇ ਭੇਜੀਆਂ ਸੀਗੀਆਂ, ਅਤੇ ਉਹ ਭੂਤਾਂ ਨੇ ਮਤਲਬ ਇੱਥੇ ਰਾਤੇ ਰਾਤ ਕਹਿੰਦੇ ਖੂਹ ਬਣਾਇਆ ਸੀਗਾ। ਸੋ ਬਾਈ ਜੀ ਦੇ ਦੱਸਣ 'ਤੇ
ਬਾਕੀ ਬਾਈ ਜੀ ਹੋਰ ਜਿਵੇਂ ਇੱਥੇ ਲੋਕ ਹੁਣ ਮੱਥਾ ਟੇਕਣ ਆਉਂਦੇ ਨੇ ਜਾਂ ਇੱਥੇ ਕੀ ਸੁੱਖਾਂ ਵਗੈਰਾ ਪੂਰੀਆਂ ਹੁੰਦੀਆਂ ਨੇ ਲੋਕ ਕੀ ਮਤਲਬ ਕੀ ਉਦੋਂ ਬਾਅਦ ਦਿਨ ਕੀ ਮਨਾਇਆ ਜਾਂਦਾ ਇੱਥੇ? ਹਾਂਜੀ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ ਬੜੀ ਦੂਰੋਂ ਦੂਰੋਂ ਲੋਕ ਮੱਥਾ ਟੇਕਣ ਆਉਂਦੇ ਆ ਜੀ ਬੱਚਿਆਂ ਨੇ ਕਿਸੇ ਨੇ ਬਾਹਰ ਜਾਣਾ ਹੁੰਦਾ ਹੈਗਾ ਜਹਾਜ਼ ਚੜ੍ਹਾਉਂਦੇ ਆ ਜੀ ਅੱਛਾ ਕਿਸੇ ਦੇ ਬੱਚਾ ਨਹੀਂ ਹੁੰਦਾ ਸਰੀਂ ਬਣਦੇ ਆ ਜੀ ਠੀਕ ਹੈ ਸਰੀਂ ਬਣਦੇ ਆ ਗਾਂ ਮੱਝ ਸੁਣਦੀ ਆ ਕਿਸੇ ਦੇ ਦੁੱਧ ਵਗੈਰਾ ਪਿਆਉਂਦੇ ਬਜ਼ੁਰਗਾਂ ਨੂੰ ਦੁੱਧ ਪਿਆਉਂਦੇ ਉਹਨਾਂ 'ਚ ਕਿ ਘਰੇ ਵੀ ਨਹੀਂ ਪੀਂਦੇ ਠੀਕ ਇਹਨਾਂ 'ਚ ਕਿ ਇੱਥੇ ਨਹੀਂ ਪਿਆਉਂਦੇ ਇੱਥੇ ਪਿਆ ਕੇ ਫਿਰ ਘਰੇ ਚਾਹ ਪਾਣੀ ਕਰਦੇ ਆ ਰਿਸ਼ਤੇਦਾਰਾਂ ਵਗੈਰਾ ਜੋ ਵੀ ਹੁੰਦਾ ਉਹਨਾਂ ਨੂੰ ਬਾਅਦ 'ਚ ਪਿਆਉਂਦੇ ਪਹਿਲਾਂ ਇੱਥੇ ਦੁੱਧ ਪਿਆਉਂਦੇ ਜੀ ਠੀਕ ਹੈ ਤੇ ਇਹ ਕੋਈ ਦਿਨ ਵੀ ਤੁਸੀਂ ਮਨਾਉਂਦੇ ਆ ਫਿਰ ਉੱਥੇ ਕਿਹੜਾ ਦਿਨ ਮਨਾਇਆ ਜਾਂਦਾ ਇੱਥੇ ਜੀ ਉਦੋਂ ਵੀ? ਹਾਂਜੀ ਭਾਈ ਭਗਤ ਯਾਦਗਾਰੀ ਮੇਲਾ ਮਨਾਉਂਦੇ ਅਸੀਂ 18-19-20 ਫਰਵਰੀ ਦਾ ਜੀ 18-19 ਹਾਂ ਨਵੇਂ ਸਾਲ 'ਚ ਹੁੰਦਾ ਗਾ 18-19-20 ਤੇ ਕਿੰਨਾ ਕੁ ਇਕੱਠ ਹੁੰਦਾ ਬਾਈ ਜੀ ਉੱਥੇ? ਇਕੱਠ ਬਹੁਤ ਹੁੰਦਾ ਜੀ 3 ਦਿਨ ਧਾਰਮਿਕ ਪ੍ਰੋਗਰਾਮ ਹੁੰਦਾ ਜੀ 3 ਦਿਨ ਲੰਗਰ ਚੱਲਦੇ ਆ ਵਧੀਆ 18 ਨੂੰ ਖੰਡ ਪਾਠ ਪ੍ਰਕਾਸ਼ ਹੁੰਦੇ ਆ ਜੀ 19-20 ਨੂੰ ਭੋਗ ਪੈਂਦੇ ਆ ਜੀ। ਬਾਈ ਇੱਕ ਹੋਰ ਗੱਲ ਪੁੱਛਾਂਗੇ ਆਪਾਂ ਵੀ ਪਾਣੀ ਇਹ ਖੂਹ ਦੇ ਵਿੱਚ ਹੈਗਾ ਹਜੇ ਜਾਂ ਕਿੰਨੇ ਕੁ ਥੱਲੇ ਹੈਗਾ ਪਾਣੀ? ਹਾਂ ਪਾਣੀ ਹੈਗਾ ਜੀ ਇੱਥੇ ਆਹ ਟੂਟੀਆਂ ਲੱਗੀਆਂ ਵਾ ਜੀ ਵਾਟਰ ਕੂਲਰ ਵਗੈਰਾ ਲੱਗੇ ਵੇ ਆ ਕੇ ਉਹਦਾ ਜਾਲ ਆ ਜੀ ਸਾਰਾ ਬੜੀ ਦੂਰੋਂ ਦੂਰੋਂ ਲੋਕ ਆਉਂਦੇ ਹੈਗੇ ਅੱਛਾ ਜੀ ਨੀਚਾਂ ਨਾਲ ਜਾਲ ਲੈ ਕੇ ਜਾਂਦੇ ਆ ਘਰੇ ਕੋਈ ਚੱਕਰ ਹੁੰਦਾ ਕੋਈ ਕਿਸੇ ਨੂੰ ਹੁੰਦਾ ਵੀ ਭੂਤ ਪ੍ਰੇਤ ਦਾ ਇੱਥੋਂ ਜਾਲ ਲੈ ਕੇ ਇਹਨਾਂ ਘਰੇ ਛਿੱਟਾ ਦਿੰਦੇ ਹੈਗੇ ਵਧੀਆ ਨੌ ਬਰਨਾ ਹੋ ਜਾਂਦੇ। ਅੱਛਾ ਮਤਲਬ ਜਿਵੇਂ ਕਿ ਘਰੇ ਕਿਸੇ ਦਾ ਕੋਈ ਭੂਤ ਪ੍ਰੇਤ ਦਾ ਕੋਈ ਥੋੜਾ ਬਹੁਤ ਲੱਗਦਾ ਉਹਨਾਂ ਨੂੰ ਤਾਂ ਇੱਥੋਂ ਪਾਣੀ ਲਿਜਾ ਸਕਦੇ ਆ ਤੇ ਉਹ ਆਪਦੇ ਘਰੇ ਛਿੱਟਾ ਦੇ ਸਕਦੇ ਆ। ਤੇ ਇਹ ਪਾਣੀ ਫਿਰ ਤੁਸੀਂ ਕਿਵੇਂ ਥੱਲੋਂ ਕੱਢਦੇ ਕਿਵੇਂ ਜਾਂ ਕਿਵੇਂ ਉੱਪਰ? ਮੋਟਰ ਲਾਈ ਵੀ ਆ ਜੀ ਆਪਣੀ ਮੋਟਰ ਲਾ ਕੇ ਨਾ ਡਿੱਗੀ ਭਰ ਲੈਂਦੇ ਆ ਜੀ ਡਿੱਗੀ ਭਰ ਕੇ ਟੂਟੀਆਂ ਲਾਈਆਂ ਵਗਾ ਜੀ ਉਹਦੇ ਰਾਹੀਂ ਪਾਣੀ ਮਤਲਬ ਤੁਹਾਡੇ ਹਿਸਾਬ ਦੇ ਨਾਲ ਜੇ ਤੁਹਾਨੂੰ ਪਤਾ ਹੋਵੇ ਵੀ ਕਿੰਨਾ ਕੁ ਨੀਵਾਂ ਹੈਗਾ ਪਾਣੀ ਇਹਦੇ ਵਿੱਚ ਖੂਹ 'ਚ ਇਹ? ਨਾ ਜੀ ਇਹ ਹਿਸਾਬ ਨਹੀਂ ਲਾਇਆ ਜੀ ਇਹ ਕਾਫੀ ਜ਼ਿਆਦਾ ਨੀਵਾਂ ਥੱਲੇ ਤੇ ਪੱਕਾ ਹੈਗਾ। ਧਾਰਮਿਕ ਪ੍ਰੋਗਰਾਮ ਹੁੰਦਾ ਤੇ ਢਾਡੀ ਕਿਸ਼ਰੀ ਵਗੈਰਾ ਲੱਗਦੇ ਆ ਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਆ 18 ਨੂੰ ਪ੍ਰਕਾਸ਼ ਹੋ ਕੇ 19-20 ਨੂੰ ਭੋਗ ਪੈਂਦੇ ਆ। ਠੀਕ ਹੈ ਬਾਕੀ ਬਾਈ ਜੀ ਕੋਈ ਹੋਰ ਇਤਿਹਾਸ ਇਹਦੇ ਨਾਲ ਜੁੜੀ ਹੋਵੇ ਗੱਲ ਜਾਂ ਕੋਈ ਜਿਹੜੀ ਕਿ ਬਾਕੀ ਲੋਕਾਂ ਨੂੰ ਮਤਲਬ ਚਮਕਾ ਦੇਣ ਵਾਲੀ ਗੱਲ ਹੋਵੇ ਕੀ ਤੁਸੀਂ ਦੱਸ ਸਕਦੇ ਹੋ ਕੋਈ ਇੱਥੇ ਗੱਲਬਾਤ ਹੋਈ ਹੋਵੇ ਜਾਂ ਕੋਈ ਕਿਸੇ ਨਾਲ ਵਾਪਰੀ ਹੋਵੇ ਜਿਵੇਂ ਭੂਤਾਂ ਵਾਲਾ ਖੂਹ ਵੱਜਦਾ ਹੈ ਇੱਦਾਂ ਦੀ ਕੋਈ ਗੱਲਬਾਤ ਤੁਸੀਂ ਸਾਨੂੰ ਦੱਸ ਸਕਦੇ ਹੋ? ਹਾਂਜੀ ਹਾਂਜੀ ਇੱਕ ਬੂਟਾ ਗੱਪੀ ਸੀਗਾ ਜੀ ਫਰੀਦਕੋਟ ਦਾ ਸੀਗਾ ਜੀ। ਅੱਛਾ ਜਿਸ ਤਰ੍ਹਾਂ ਮਤਲਬ ਹਾਸਰਸ ਕਲਾਕਾਰ ਹੁਣ ਭਗਵੰਤ ਮਾਨ ਵਰਗੇ ਸੀਗੇ ਇਸ ਤਰ੍ਹਾਂ ਉਹ ਪਹਿਲਾਂ ਕਮੇਟੀ ਵਗੈਰਾ ਕਰਦਾ ਹੁੰਦਾ ਸੀ ਡਰਾਮੇ ਡੁਮੇ ਕਰਦੇ ਸੀਗੇ। ਅੱਛਾ ਜੀ ਇੱਥੇ ਆ ਜਗ੍ਹਾ ਖਾਲੀ ਹੁੰਦੀ ਸੀ ਇੱਥੇ ਪਿੰਡ ਵਾਲਿਆਂ ਨੇ ਉਹਨੂੰ ਬੁਲਾਇਆ ਸੀ ਕਹਿੰਦੇ ਡਰਾਮੇ ਵਗੈਰਾ ਕਰਨੇ ਆਗੇ। ਅੱਛਾ ਜੀ ਕਹਿੰਦੇ ਵੀ ਇਹ ਭੂਤਾਂ ਵਾਲਾ ਖੂਹ ਸਾਡੇ ਬਜ਼ੁਰਗਾਂ ਦੀ ਨਿਸ਼ਾਨੀ ਹੈ ਵੀ 10ਵੇਂ ਪਾਤਸ਼ਾਹ ਇੱਥੇ ਆਏ ਇਤਿਹਾਸਿਕ ਚੀਜ਼ ਆ। ਹਾਂਜੀ ਕਹਿੰਦੇ ਵੀ ਇੱਥੇ ਮੱਥਾ ਟੇਕੋ ਮੱਥਾ ਟੇਕ ਕੇ ਜਲ ਛਕੋ ਜਲ ਛੱਕ ਕੇ ਫਿਰ ਪ੍ਰੋਗਰਾਮ ਸ਼ੁਰੂ ਕਰਾਂਗੇ। ਅੱਛਾ ਉਹ ਕਹਿੰਦਾ ਵੀ ਇੱਕ ਤਾਂ ਮੈਂ ਬੂਟਾ ਗੱਪੀ ਆ ਕਿ ਤੁਸੀਂ ਪਿੰਡ ਵਾਲੇ ਗੱਪ ਮਾਰ ਦਿਆਂਗੇ ਵੀ ਭੂਤਾਂ ਖੂਹ ਨਹੀਂ ਲਾ ਸਕਦੇ ਕਹਿੰਦਾ ਮੈਂ ਇਹ ਚੀਜ਼ ਨਹੀਂ ਮੰਨਦਾ ਉਹ ਜੁੱਤੀ ਲੈ ਕੇ ਚੜ ਗਿਆ ਸੀਗਾ ਜੀ ਇੱਥੇ। ਅੱਛਾ ਕਹਿੰਦੇ ਫਿਰ ਪ੍ਰੋਗਰਾਮ ਸ਼ੁਰੂ ਕਰਨ ਨਹੀਂ ਲੱਗਿਆ ਸੀ ਸਟੇਜ ਤੋਂ ਥੱਲੇ ਡਿੱਗ ਪਿਆ ਮੂੰਹ ਪਰ ਨੇ ਡਿੱਗ ਪਿਆ ਸੀਗਾ। ਅੱਛਾ ਤੇ ਉਹ ਫਿਰ ਡਾਕਟਰਾਂ ਕੋਲੇ ਲੈ ਗਿਆ ਹਸਪਤਾਲ ਵਾਲਿਆਂ ਸਭ ਨੇ ਜਵਾਬ ਦਿੱਤਾ ਕਹਿੰਦੇ ਨਹੀਂ ਸਾਡੇ ਬਸ ਦੀ ਗੱਲ ਨਹੀਂ ਵੀ ਕੀ ਹੋਇਆ ਇਹਨੂੰ ਕੀ ਨਹੀਂ ਹੋਇਆ ਗਾ। ਠੀਕ ਹੈ ਫਿਰ ਉਹਨੇ ਆ ਕੇ ਇੱਥੇ ਭੁੱਲ ਵਿਖਾਈ ਗਲਤੀ ਵਿਖਾਈ ਆ ਕੇ ਜੀ ਇਸ਼ਨਾਨ ਕਰਾਇਆ ਗੁਰਦੁਆਰੇ ਇੱਥੇ ਭੂਤਲੇ ਖੂਹ ਦਾ ਜੀ ਦੇਗ ਵੰਡੀ ਉਹਨੇ ਫਿਰ ਜਾ ਕੇ ਉਹ ਠੀਕ ਹੋ ਗਿਆ ਸੀ ਉਹ ਬੰਦਾ ਹੁਣ ਵੀ ਹੈਗਾ ਜੀ। ਠੀਕ ਹੈ ਉਹ ਫਰੀਦਕੋਟ ਰਹਿੰਦਾ ਜੀ ਉਹ ਸੇਵਾ 'ਚ ਉੱਥੇ ਸੇਵਾ ਵਗੈਰਾ ਕਰਦਾ ਜੀ ਉਹ ਆਏ ਵਾਰ ਮੇਲੇ 'ਤੇ ਆਉਂਦਾ ਸਪੈਸ਼ਲ ਮੱਥਾ ਟੇਕ ਕੇ ਜਾਂਦਾ ਗਲਤੀ ਵਿਖਾਉਂਦਾ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ ਹੁਣ ਤੁਸੀਂ ਨਾ ਕਰ ਲਓ ਕਹਿੰਦਾ ਠੀਕ ਹੈ ਕਹਿੰਦਾ ਇਤਿਹਾਸਿਕ ਚੀਜ਼ ਆ ਕਹਿੰਦਾ ਜੀ। ਸੋ ਦੋਸਤੋ ਜਿਵੇਂ ਬਾਈ ਜੀ ਨੇ ਦੱਸਿਆ ਕਿ ਕਈ ਵਾਰੀ ਕੋਈ ਬੰਦੇ ਚੈਲੰਜ ਕਰ ਲੈਂਦੇ ਨੇ ਕਿ ਨਹੀਂ ਯਾਰ ਮੈਂ ਇਹ ਗੱਲਾਂ ਨੂੰ ਨਹੀਂ ਮੰਨਦਾ ਸੋ ਇਹ ਬਾਈ ਜੀ ਨੇ ਦੱਸਿਆ ਕਿ ਇੱਥੇ ਕੋਈ ਬੰਦਾ ਨਾਟਕ ਕਰਨ ਵਾਲਾ ਆਇਆ ਸੀ ਜਿਹੜਾ ਕਿ ਨਾਟਕ ਕਰ ਰਿਹਾ ਸੀ ਇੱਥੇ ਸੋ ਨਾਟਕ ਸ਼ੁਰੂ ਕਰਨ ਤੋਂ ਪਹਿਲਾਂ ਹੀ ਉਹਨੇ ਪਿੰਡ ਵਾਲੇ ਨੂੰ ਕਿਹਾ ਕਿ ਨਹੀਂ ਤੁਸੀਂ ਗੱਪ ਮਾਰਦੇ ਆ ਇਹ ਸਭ ਕੁਝ ਝੂਠ ਆ ਸੋ ਪਿੰਡ ਵਾਲਿਆਂ ਨੇ ਉਹਨੂੰ ਕਿਹਾ ਸੀ ਕਿ ਬਾਈ ਜੀ ਮੱਥਾ ਟੇਕ ਲਓ ਪਹਿਲਾਂ ਆਪਦਾ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਕਿਉਂਕਿ ਇਤਿਹਾਸਕ ਚੀਜ਼ ਆ ਇਹ ਸੋ ਮੱਥਾ ਟੇਕਣਾ ਤੁਹਾਡਾ ਜ਼ਰੂਰੀ ਬਣਦਾ ਬਟ ਉਹਨੇ ਇਹ ਚੀਜ਼ ਨੂੰ ਇਗਨੋਰ ਕੀਤਾ ਅਤੇ ਆਪਦਾ ਪ੍ਰੋਗਰਾਮ ਸ਼ੁਰੂ ਕੀਤਾ ਸੋ ਜਦੋਂ ਉਹਨੇ ਪ੍ਰੋਗਰਾਮ ਆਪਣਾ ਸ਼ੁਰੂ ਕੀਤਾ ਅਤੇ ਉਹ ਸਟੇਜ ਤੋਂ ਥੱਲੇ ਡਿੱਗਿਆ ਉਹਨੂੰ ਕੋਈ ਦੌਰਾ ਵਗੈਰਾ ਪਿਆ ਜਾਂ ਉਹ ਆਪਦਾ ਬਿਮਾਰ ਹੋਇਆ ਕਿਸੇ ਤਰੀਕੇ ਨਾਲ ਅਤੇ ਕਾਫੀ ਸਾਰੇ ਡਾਕਟਰਾਂ ਕੋਲ ਜਾਣ ਤੋਂ ਬਾਅਦ ਵੀ ਉਹਨੂੰ ਮਤਲਬ ਜਵਾਬ ਦਿੱਤਾ ਸੀ ਡਾਕਟਰਾਂ ਨੇ ਕਿ ਨਹੀਂ ਵੀ ਤੂੰ ਠੀਕ ਨਹੀਂ ਹੋ ਸਕਦਾ ਸੋ ਉਸ ਤੋਂ ਬਾਅਦ ਕਈ ਪਿੰਡ ਵਾਲਿਆਂ ਦੇ ਕਹਿਣ ਦੇ ਉੱਤੇ ਫਿਰ ਉਹ ਦੁਬਾਰਾ ਇੱਥੇ ਮੱਥਾ ਟੇਕਣ ਆਇਆ ਸੀ ਜਿਹਦੇ ਨਾਲ ਉਹ ਠੀਕ ਹੋਇਆ ਅਤੇ ਉਹ ਹੁਣ ਅੱਜ ਵੀ ਬੰਦਾ ਹਰ ਵਾਰੀ ਇੱਥੇ ਮੇਲੇ 'ਤੇ ਆਉਂਦਾ ਤੋ ਇਹ ਗੱਲ ਨੂੰ ਮੰਨਦਾ ਬੂਟਾ ਗੱਪੀ ਵੱਜਦਾ ਜੀ ਉਹ ਬੂਟਾ ਗੱਪੀ ਆ ਜੀ ਫਰੀਦਕੋਟ ਤੋਂ ਕੋਈ ਵੀ ਬੰਦਾ ਜੀ ਉਹਨੂੰ ਜਾਣਦਾ ਤੁਸੀਂ ਇਤਿਹਾਸ ਉਹ ਤੋਂ ਪੁੱਛ ਸਕਦੇ ਆ ਵੀ ਕੀ ਗੱਲ ਹੋਈ ਸੀ ਇੱਥੇ ਜਦੋਂ ਨਾਟਕ ਸ਼ੁਰੂ ਕਰਨ ਲੱਗਿਆ ਸੀ ਆਪਣਾ ਸੋ ਦੋਸਤੋ ਇਹ ਵੀ ਬਾਈ ਜੀ ਨੇ ਬੜੀ ਵਧੀਆ ਗੱਲ ਦੱਸੀ ਕਿ ਜਦੋਂ ਜਿਹੜੇ ਇੱਥੇ ਲੋਕ ਆਉਂਦੇ ਨੇ ਕਿਸੇ ਇਤਿਹਾਸ ਨਾਲ ਜੁੜੇ ਜਾਂ ਉਹਨਾਂ ਨੂੰ ਪਤਾ ਤਾਂ ਹੀ ਆਉਂਦੇ ਨੇ ਜਾਂ ਉਹ ਗੱਲ ਨੂੰ ਮੰਨਦੇ ਨੇ ਸੋ ਉਹ ਲੋਕ ਇੱਥੇ ਆਉਂਦੇ ਨੇ ਸੋ ਬਾਕੀ ਇੱਕ ਦੋ ਗੱਲਾਂ ਹੋਰ ਆ ਜਿਵੇਂ ਪਾਣੀ ਤੁਸੀਂ ਲਿਜਾ ਸਕਦੇ ਆ ਆਪਦੇ ਘਰੇ ਜੇ ਤੁਹਾਨੂੰ ਕੋਈ ਲੱਗਦਾ ਵੀ ਭੂਤ ਪ੍ਰੇਤਾਂ ਦੀ ਕੋਈ ਗੱਲਬਾਤ ਆ ਤਾਂ ਉਹ ਤੁਸੀਂ ਪਾਣੀ ਲੈ ਕੇ ਜਾ ਸਕਦੇ ਆ
सो दोस्तों भाई भगता जी का घर भी हैगा इतने जिहड़ा कि आपां तुहानूं दिखाउण दी कोशिश करांगे। सो उहदे इतिहास बारे तुहानूं जानकारी देवांगे उत्थे जाके कि उहदा इतिहास सीगा ते की उहदा स्ट्रक्चर बनिया होया किवें दा है उह जिथे गुरु साहिब जी आए ने ते बाकी तुहानूं अगे चल के दिखाउणे आ। बापू जी जिहड़ा एक शब्द भाई बैलो जी दे नां दे नाल जोड़िया जांदा कि भाई बैलो सब तो पहलो जी, है ना, ये गल का की मतलब सीगा जी, ये उन्हां दे नां दे नाल क्यों जोड़िया जांदा ਅਤੇ ਇਹਦਾ ਕੀ ਇਤਿਹਾਸ ਆ, ਹੈ ਨਾ, ਜਾਂ ਭਾਈ ਬੈਲੋ ਜੀ ਕੋਲ ਕਿਹੜੀ ਕਿਹੜੀ ਦਾਤ ਸੀ ਜਿਹੜੀ ਉਹਨਾਂ ਨੂੰ ਗੁਰਾਂ ਜੀ ਦੇ ਪਾਸੋਂ ਮਿਲੀ ਸੀ, ਸਾਨੂੰ ਉਹਦੇ ਬਾਰੇ ਮਾੜਾ ਜਿਹਾ ਦੱਸਿਓ। ਜਦੋਂ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਪਵਿੱਤਰ ਹਰਿਮੰਦਰ ਸਾਹਿਬ ਨੂੰ ਸਰੋਵਰ ਨੂੰ ਪੱਕਿਆਂ ਕੀਤਾ, ਉਹਨਾਂ ਨੇ ਉਦੋਂ ਭਾਈ ਬੈਲੋ ਨੂੰ ਫਫੜੇ ਨਗਰ ਤੋਂ ਘੋੜ ਚੜ੍ਹਾ ਸਵਾਰ ਭੇਜ ਕੇ ਬੁਲਾਇਆ। ਇਹ ਜਿਹੜੇ ਬਾਬਾ ਭਾਈ ਬੈਲੋ ਜੀ ਆ, ਇਹ ਪਹਿਲਾਂ ਸਖੀ ਸਰਵਰ ਦੀ ਸੇਵਾ ਕਰਦੇ ਮੁਸਲਮਾਨੀ ਮਤ ਦੀ। ਉਹਨਾਂ ਨੇ ਉਹਨੂੰ ਪੂਰਬਲੇ ਜਨਮ ਦੇ ਕਰਮ ਜਗਾ ਕੇ ਆਪਣੇ ਪਾਸ ਬੁਲਾਇਆ ਵੀ ਤੁਸੀਂ ਸਾਡੇ ਕੋਲ ਆਓ ਅਤੇ ਇਹ ਪਵਿੱਤਰ ਹਰਿਮੰਦਰ ਸਾਹਿਬ ਦੀ ਜਿਹੜੀ ਸਰੋਵਰ ਦੀ ਕਾਰ ਸੇਵਾ ਇਹ ਪੱਕਾ ਕਰਨਾ ਸ਼ੁਰੂ ਕਰੋ। ਇਹ ਬਾਬਾ ਜੀ ਇੱਥੋਂ ਚਲੇ ਗਏ ਰਾਹ 'ਚ ਹਰੀ ਕੇ ਪੱਤਣ ਬੇੜੀ ਪੈਂਦੀ ਸੀ, ਇਹ ਆਪਦਾ ਸਾਰਾ ਸਾਜੋ ਸਮਾਨ ਨਾਲ ਲੈ ਗਏ। ਉਹ ਜਿਹੜੇ ਉਸਤਕਾਂ ਦੇ ਖੂੰਡੀਆਂ ਖੰਡੀਆਂ ਉਹ ਮੁਸਲਮਾਨੀ ਮਤ ਤੱਕ ਸੀ। ਉੱਥੇ ਜਾ ਕੇ ਇਹਨਾਂ ਨੇ ਬੇਨਤੀ ਕੀਤੀ ਵੀ ਜੇ ਪੰਜਵੇਂ ਪਾਤਸ਼ਾਹ ਤਗੜਿਆ ਤਾਂ ਮੈਨੂੰ ਦਰਿਆਓਂ ਪਾਰ ਲੈ ਜਾਣਾ, ਜੇ ਮੇਰਾ ਸਖੀ ਸਰਵਰ ਤਗੜਾ ਤਾਂ ਮੈਨੂੰ ਪਿੱਛੇ ਮੋੜ ਲੈ। ਤੋ ਬੇੜੀ ਪਾਰ ਚਲੀ ਗਈ, ਚਲੀ ਗਈ, ਇਹਨਾਂ ਨੇ ਜਾ ਕੇ ਚਰਨ ਛੂਹੇ ਮਹਾਰਾਜ ਦੇ, ਕਾਰ ਸੇਵਾ ਸ਼ੁਰੂ ਕੀਤੀ। ਜਦੋਂ ਕਾਰ ਸੇਵਾ ਸ਼ੁਰੂ ਕੀਤੀ ਇਹਨਾਂ ਨੇ ਸਿਰ 'ਤੇ ਮੜਾਸਾ ਮਾਰ ਲਿਆ ਅਤੇ ਕਈ ਸਾਲ ਤੱਕ ਉਹ ਲਾਇਆ ਨਹੀਂ, ਉੱਥੇ ਸੇਵਾ ਕਰਦੇ ਰਹੇ ਆਵਿਆਂ ਦੀ, ਚੂੰਡਿਆਂ ਦੇ ਨਾਲ ਇੱਟਾਂ ਪੱਕੀਆਂ ਕੀਤੀਆਂ। ਜਦੋਂ ਹਰਿਮੰਦਰ ਸਾਹਿਬ ਦੇ ਪਵਿੱਤਰ ਸਰੋਵਰ ਦੀ ਕਾਰ ਸੇਵਾ ਪੂਰੀ ਹੋ ਗਈ, ਸਾਰੀ ਸੰਗਤ ਇਕੱਠੀ ਹੋ ਕੇ ਬੈਠ ਗਈ, ਪੰਜਵੇਂ ਪਾਤਸ਼ਾਹ ਨੇ ਸੰਗਤ ਨੂੰ ਬੁਲਾਇਆ। ਇਹ ਬਾਬਾ ਜੀ ਬਹੁਤ ਪਿੱਛੇ ਬੈਠੇ ਸੀ ਭਾਈ ਬੈਲੋ ਜੀ, ਇਹਨਾਂ ਨੂੰ ਆਵਾਜ਼ ਮਾਰੀ ਭਾਈ ਬੈਲੋ ਸਭ ਤੋਂ ਪਹਿਲੋਂ ਅੱਗੇ ਆ ਜਾਓ, ਇਹਨਾਂ ਨੂੰ ਸਰੋਪਾ ਦਿੱਤਾ ਅਤੇ ਇਹ ਸ਼ਬਦ ਇਹਨਾਂ ਨੂੰ ਪੰਜਵੇਂ ਪਾਤਸ਼ਾਹ ਨੇ ਆਪਦੇ ਕੋਲੋਂ ਦੇ ਤਾ ਵੀ ਜੋ ਤੁਸੀਂ ਚਾਹੁੰਦੇ ਸੀ ਭੂਤ ਪ੍ਰੇਤ ਵਾਲੀ ਗੱਲ ਬਸ ਉਹ ਅੱਜ ਤੋਂ ਲੈ ਤੁਹਾਡੇ ਅਸੀਂ ਸਪੁਰਦ ਕਰਤੇ, ਚਾਰੇ ਕੂੜ ਦੇ ਜਿਹੜੇ ਭੂਤ ਪ੍ਰੇਤ ਹੈ ਤੁਹਾਡੇ ਬਸ ਹੋਣਗੇ, ਜੋ ਮਰਜ਼ੀ ਇਹਨਾਂ ਤੋਂ ਤੁਸੀਂ ਸੇਵਾ ਲਿਓ। ਉੱਥੋਂ ਇਹਨਾਂ ਨੂੰ ਇਹ ਪਦਵੀ ਮਿਲੀ ਭਾਈ ਬੈਲੋ ਸਭ ਤੋਂ ਪਹਿਲੋਂ। ਭਾਈ ਮਨ ਜੋਰੇ ਹੋਰ ਵੀ ਸੰਗਤਾਂ ਉੱਥੇ ਸੀਗੀਆਂ, ਬਾਬਾ ਬੁੱਢਾ ਜੀ ਪਵਿੱਤਰ ਹਰਿਮੰਦਰ ਸਾਹਿਬ ਦੀ ਜਦੋਂ ਕਾਰ ਸੇਵਾ ਹੋਈ ਹੈ। ਠੀਕ ਹੈ, ਅਤੇ ਇਹਨਾਂ ਜਿਹੜੇ ਭਾਈ ਬੈਲੋ ਜੀ ਸੀ, ਫਿਰ ਇਹਨਾਂ ਕੋਲ ਮਤਲਬ ਕਿ ਭੂਤਾਂ ਨੂੰ ਬਸ 'ਚ ਕਰਨ ਦੀ ਜਿਹੜੀ ਦਾਤ ਮਿਲੀ ਸੀਗੀ ਪੰਜਵੇਂ ਪਾਸ ਵੀ, ਜੋ ਤੁਸੀਂ ਕਹੋਗੇ ਤੁਹਾਡੀ ਜ਼ਬਾਨ 'ਤੇ ਆ, ਜਿਵੇਂ ਤੁਸੀਂ ਕਹੋਗੇ ਉਵੇਂ ਹੀ ਹੋਇਆ ਕਰੂਗਾ। ਠੀਕ ਹੈ, ਅਤੇ ਜੀ ਜਿਹੜਾ ਇੱਥੇ ਆ ਗੁਰਦੁਆਰਾ ਸਾਹਿਬ ਦੇ ਆਪਾਂ ਵਿੱਚ ਹੀ ਬੈਠੇ ਹਾਂ, ਭਾਈ ਭਗਤੂਈ ਦਾ ਘਰ ਵੀ ਮੰਨਿਆ ਜਾਂਦਾ, ਇਹਦਾ ਕੀ ਇਤਿਹਾਸ ਹੈ ਜੀ, ਇਹਦੇ ਬਾਰੇ ਮਾੜਾ ਜਿਹਾ ਦੱਸੋ ਜੀ। ਜਦੋਂ ਇੱਥੇ ਨਗਰ ਬੰਨਿਆ, ਇਹ ਸਭ ਤੋਂ ਉੱਚਾ ਥਾਂ ਸੀ ਪਿੰਡ ਦਾ, ਉਦੋਂ ਮੋਹੜੀ ਗੜਦੇ ਸੀ ਇੱਥੇ ਮੋਹੜੀ ਗੱਡੀ, ਅਤੇ ਬਾਬਾ ਜੀ ਬਾਹਰ ਗੁਰਦੁਆਰਾ ਭਾਈਆਣਾ ਸਾਹਿਬ ਆ ਸਾਡੇ ਮੋਗਾ ਰੋਡ 'ਤੇ, ਉੱਥੇ ਭਜਨ ਬੰਦਗੀ ਤਪੱਸਿਆ ਕਰਦੇ ਸੀ, ਉੱਥੇ ਵਿਸਾਖੀ ਲੱਗਦੀ ਅੱਜ ਕੱਲ੍ਹ। ਅਤੇ ਇੱਥੇ ਜਿਹੜਾ ਕੋਈ ਰਾਮੂ ਸੇਠ ਸੀ ਲਾਹੌਰ ਦਾ, ਉਹਦੀ ਲੜਕੀ ਨੂੰ ਜਿੰਨ ਚੁੰਬੜਿਆ ਹੋਇਆ ਸੀ, ਬਹੁਤ ਤਕੜਾ ਉਹਦਾ ਕਾਰੋਬਾਰ ਸੀ, ਜਿਵੇਂ ਅੱਜ ਕੱਲ੍ਹ ਭੱਠੇ ਆ, ਲੰਮਾ ਚੌੜਾ ਬਹੁਤ ਕਾਰੋਬਾਰ ਸੀ ਉਹਦਾ। ਉਹ ਪੁੱਛਦਾ ਦੱਸਦਾ ਮੁਲਤਾਨ ਗਿਆ, ਮੁਲਤਾਨ ਪੀਰਾਂ ਪੂਰਾਂ ਨੇ ਉਹਨੂੰ ਕੋਈ ਹੋਇਆ ਨਾ, ਹੱਲ ਨਹੀਂ ਹੋਇਆ, ਉਹਦੀ ਲੜਕੀ ਤੰਦਰੁਸਤ ਨਾ ਹੋਈ। ਉਹ ਪੁੱਛਦਾ ਪੁਛਾਉਂਦਾ ਅਨੰਦਪੁਰ ਸਾਹਿਬ ਚਲਿਆ ਗਿਆ ਦਸਵੇਂ ਪਾਤਸ਼ਾਹ ਕੋਲ, ਜਦੋਂ ਬੇਨਤੀ ਕੀਤੀ ਉੱਥੇ, ਉਹ ਕਹਿੰਦੇ ਵੀ ਭਾਈ ਇਹ ਤੇਰਾ ਮਸਲਾ ਹੱਲ ਹੋ ਜੂਗਾ, ਸਾਡੇ ਵੱਡੇ ਮਹਾਂਪੁਰਸ਼ਾਂ ਨੇ ਪੰਜਵੇਂ ਪਾਤਸ਼ਾਹ ਨੇ ਇਹ ਜਿਹੜੀ ਸੇਵਾ ਹੈ ਇਹ ਉੱਥੇ ਭਾਈ ਕਿਆਂ ਨੂੰ ਦੇਤੀ, ਤੂੰ ਭਾਈ ਭਗਤ 'ਤੇ ਚਲਿਆ ਜਾ ਅਤੇ ਤੇਰਾ ਜਿਹੜਾ ਮਸਲਾ ਉੱਥੇ ਹੱਲ ਹੋ ਜੂਗਾ, ਤੁਹਾਡਾ ਨਾਂ ਲੈ ਲਈ। ਉਹ ਇੱਥੇ ਆ ਗਿਆ ਵਿਚਾਰਾ ਪੁੱਛਦਾ ਪੁਛਾਉਂਦਾ, ਇੱਥੋਂ ਲੈ ਕੇ ਬਾਬਾ ਜੀ ਨੂੰ ਭਾਈ ਭਗਤਾ ਜੀ ਨੂੰ ਉਹ ਜਦੋਂ ਲਾਹੌਰ ਗਿਆ, ਜਾ ਕੇ ਉਹਦੀ ਲੜਕੀ ਠੀਕ ਕਰਤੀ, ਜਿੰਨ ਉਹਦੇ 'ਚੋਂ ਕੱਢਤਾ, ਉੱਥੇ ਨਿਸ਼ਾਨੀ ਦਿੱਤੀ ਉਵੇਂ ਕਿਲੇ ਦੀ ਕੰਧ ਪਾੜੀ ਜਿਹਨਾਂ ਨੇ ਜਾਂਦੇ ਹੋਏ ਨੇ, ਉਹ ਫਿਰ ਪੁੱਛਣ ਲੱਗਿਆ ਵੀ ਦੱਸੋ ਮਹਾਰਾਜ ਕੋਈ ਬਾਬਾ ਜੀ ਮੈਨੂੰ ਸੇਵਾ ਦੱਸੋ। ਬਾਬਾ ਜੀ ਕਹਿੰਦੇ ਵੀ ਸਾਡੇ ਭਾਈ ਉੱਥੇ ਪਾਣੀ ਦੀ ਘਾਟ ਆ, ਅਸੀਂ ਖੂਹ ਲਾਉਣਾ ਅਤੇ ਤੇਰੇ ਇੰਨੇ ਆਵੇ ਆ ਇੱਥੇ ਇੱਟਾਂ ਦੇ ਭੱਠੇ ਭੁੱਟਿਆ ਚੂਲਣਾ ਚਾਹੁੰਦਾ, ਜੇ ਤੂੰ ਸਾਨੂੰ ਇਹ ਦੇ ਸਕਦਾ ਤਾਂ ਅਸੀਂ ਲਵਾ ਦੇਵਾਂਗੇ। ਉਹ ਕਹਿੰਦਾ ਵੀ ਇੰਨੀ ਦੂਰ ਇੱਥੋਂ ਲੈ ਕੇ ਕੌਣ ਜਾਊ, ਸਾਨੂੰ 'ਚ ਦਰਿਆ ਪੈਂਦਾ। ਇਹ ਕਹਿੰਦੇ ਵੀ ਤੂੰ ਆਪਦਾ ਇੱਥੇ ਜਿਹੜਾ ਪਹਿਰੇਦਾਰ ਕੋਈ ਰਾਤ ਨੂੰ ਲਾ ਦੀ ਨਿਸ਼ਾਨੀ, ਉਹਨੇ ਆਪਦੀ ਕਲੀ ਕੁਲੀ ਪਾਤੀ ਉਹਨਾਂ 'ਤੇ ਨਿਸ਼ਾਨੀਆਂ ਰੱਖੀਆਂ, ਕੋਈ ਪਹਿਰੇਦਾਰ ਲਾਤਾ, ਉਹ ਜਦੋਂ ਕੋਈ ਹਨੇਰੀ ਵਗੈਰਾ ਆਈ ਉਹ ਡਰ ਕੇ ਪਾਸੇ ਹਟ ਗਏ, ਅਤੇ ਬਾਬਾ ਜੀ ਨੇ ਇੱਥੋਂ ਭੂਤ ਪ੍ਰੇਤ ਫੌਜਾਂ ਜਿਹੜੀਆਂ ਗੁਪਤ ਫੌਜਾਂ ਕਹਿੰਦੇ ਸੀ ਨਾ, ਗੁਪਤ ਫੌਜਾਂ ਭੇਜ ਦਿੱਤੀਆਂ, ਇਹ ਇਹਨਾਂ ਨੇ ਆ ਕੇ ਇੱਥੇ ਖੂਹ ਲਾਤਾ ਰਾਤ ਨੂੰ। ਦਸਵੇਂ ਪਾਸੇ ਵੀ ਇੱਥੇ ਆਏ ਸੀਗੇ, ਹੈ ਨਾ ਜੀ, ਆਪਣੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉਹ ਕੀ ਇਤਿਹਾਸ ਸੀਗਾ ਜੀ, ਉਹ ਵੀ ਇਹਨਾਂ ਦੇ ਨਾਲ ਹੀ ਕੁਛ ਰਿਲੇਟਡ ਸੀਗਾ, ਮਾੜੇ ਉਹਦੇ ਬਾਰੇ ਵੀ ਦੱਸੋ। ਜਦੋਂ ਦਸਵੇਂ ਪਾਤਸ਼ਾਹ ਚਮਕੌਰ ਦੀ ਜੰਗ ਤੋਂ ਆਪਣੇ ਇੱਧਰ ਮਾਲਵੇ ਦੀ ਧਰਤੀ 'ਤੇ ਆਏ ਆ, ਆਲਮਗੀਰ ਆਇਆ ਪਹਿਲਾਂ ਗੁਰਦੁਆਰਾ ਸਾਹਿਬ ਜਿੱਥੇ ਉਹ ਨਗਾਈਆ ਜੀ ਨੇ ਘੋੜਾ ਭੇਟ ਕੀਤਾ, ਉਦੋਂ ਅੱਗੇ ਦਮ ਇੱਥੇ ਜਫਰਨਾਮਾ ਸਾਹਿਬ ਦੀਨਾ ਸਾਹਿਬ ਆਏ,
दीना साहब के नाल ही जफरनामा साहब गुरद्वारा अच्छा। जिथे बह के जफरनामा लिखे अच्छा उतों फिर महाराज इतने भगते भाई आए हैं घोड़े अच्छा सवार होके उन्होंने जो इतने बहर आके पिंड के बार बार खूह से किसी कोई सेवादार मेरे अर्गा खलोता से उन्होंने पूछा भी भाई ये खूह कि उन्हें कहता सुते सिद्ध भी ये जी भाई भगत ने लुआया उतों तो लुआया वो महाराज कहते भी दम पातशाह सबून गिर का ना ये बचन कह के घोड़ा पिछे मोड़ लिया तो वह बंद ने आके इतने इस जगह जिसे बैठे थे घर से बाबा जी का परिवार को आके दसिया भी ए नूरी चेहरा चिट्टा घोड़ा महापुरश है वह पुछते सी असं ए कहता वह कहते भी दम पातशाह ना सबून गिर का ये फिर सारा परिवार भजे भी वह तो आप महाराज दसवें पातशाह ये जाके उन्होंने मुड़ के लेके साढ़े घरे जी सेवा बख्शो सानू चरण पाओ जल पानी छको फिर इतने रहे महाराज दसवें पातशाह के भूरे च कैद करी बैठे इन्ना चिर हो गया सानू छोले छाले खाण नू दिंदे आ साडी माड़ी मोटी बंद खलासी कराओ फिर महाराज ने कहता भी इन्हां नू भूरे चो कढ़ दो कैद ना करो इन्हां नू खुल्लियां कर दो ऊं इह तुहाडी जिहड़ी अंश वंश है इहदे आग्या च रहिणगे जिहड़े तुहाडे इत्थे इतिहासक खूह बन गया जां भाईआणा साहब जिथे विसाखी लगती है जां जिथे इत्थे भोरा इत्थे भी जिहड़े दुखी लोक आउणगे जिन्हां नूं कोई भूत प्रेत तंग करदे आ उह जिहड़ी आपदी श्रद्धा भावना लैके आउणगे उह ठीक हो जाया करनगे हुण भी हुंदे आ ते इत्थे मेला मनाउंदे आ सी 18-19-20 दा भूतां वाले खूह ते संगतां आउंदियां अखंड पाठ साहिब कराउंदे आ सभ दा भला हुंदा ठीक है ते बाबा जी इत्थे भाई बैलोई दे घर दी कहिंदे आ कोई कंध वी आ सानूं उहदे बारे वी दस्सोगे उह इत्थे जी पिछले पासे भोरा है अच्छा भोरे के थले उतर के तुम दर्शन कर सकते हो पुरातन समय की कंध हैगी जिथे निशानी हैगी है पहला तो पुराना फिर कार सेवा वाले ने गुरुद्वारा ढा के नवा बनाता ना बाबे ने उन्नी क निशानी अजे हैगी है ठीक है जी बापू जी तुहाडा बहुत बहुत धन्यवाद कर दिया।